विभाग दियाँ साढ़े अरुणा चौधरी मैडम, माणयोग मंत्री जी, साढ़े सत्कारयोग सैकटरी साहब, उन्होंने दिशा निर्देशों अनुसार सीनियोरिटी के अनुसार मैरिट के अनुसार जिदा भी किसी का मैरिट अंक से सीनियोरिटी सी उसके अनुसार बिना किसी भी डिफरेंसीएशन तो असी प्रोजैक्टर ला के पारदर्शी तरीके दे नाल इस स्टेशन अलॉटमेंट चॉइस जी करवाई है। ये जो सानू दिशा निर्देश विभाग के जिदा मैं पहला बेनती की है साढ़े माणयोग मंत्री सैकटरी साहब उन्हां सीनियोरिटी सल्यूट करना और जलंधर के सीनियोरिटी जिहड़ा आ उह ऑनेस्टली लागू किया गया। ये पहली बार हो जलंधर के इतिहास में भी सैकड़े की गिनती में ईटीटी चले है। असल च गल ये कि काफ़ी लंबे चिर तो साढ़े सत्कारयोग साथी जिहड़े सी उह कोर्टां च गए सी, उन्हां दे इंटरस्ट जिहड़े सी उह आपस में ही कलैश करते सी। समूह जलंधर के अध्यापकों ने ते जलंधर दियां सारियां जथेबंदियां ने सारियां ने मिल बैठ के एक ऐसा उपराला किया जिन्हों की भाग भी लगा और जिहड़े डिफरेंसिस सीगे उह असीं दूर करके माणयोग कोर्ट के एफीडेविट दायर करके और उत्थों 7 दिन का सानू समा मिलिया ते सारे साथियों के सहयोग के नाल उह 7 दिनों के विच असीं इह प्रक्रिया पूरी कर लई। इहदे विच जलंधर के सारे ही अध्यापकों का समूह अध्यापकों का वड्डा योगदान है जिन्होंने अपने जिहड़े डिफरेंसिस सीगे जां जिहड़े परसनल इंटरस्ट सी जिहड़ा करके उन्होंने ऑनरेबल हाई कोर्ट का दरवाजा खटखटाया सी और पिछले 10 सालों तो सानू ये चीज़ प्राप्त नहीं हुई सी। ये मैं सारे जलंधर के अध्यापकों को इसका श्रेय दिना कि उन्होंने अपने जिहड़े डिफरेंसिस सी उन्होंने दूर किए, एक मुठता का सबूत दिता, इस करके ये प्रमोशन जीडिया है सिरे चढ़ सकते। सर सैकंड डीपीसी भी कोई है विचार अपना? सानू साडे सकत्तर साहब जी ने स्टैंडिंग ऑर्डर दिते है कि हर 3 महीने बाद की साल च 4 बारी की और असी उन्हां दे दिशा निर्देशों अनुसार जो साडे कोल वेकेंट कोटा होएगा हुण असी ये जिहड़ा जॉइनिंग टाइम 7 दिन का देवांगे उस तो बाद असी कोशिश करांगे कि जलंधर के माणयोग सकत्तर साहब के हुक्म हू हू लागू होते हुए साल च प्रमोशन दिया चार बारी डीपीसी करिया। तो सी एच टी की प्रमोशन लैके भी है अपना कोई? सी एच टी दियाँ प्रमोशन जिहड़ियां आ उह असी लगभग अप्रैल के एंड तक एजेंड और साथी एच टी जिहड़े अध्यापक साहबान आ उह तरक्की योग आ उहनां नूं भी असी विद इन अप्रैल ही तरक्की दे दिया। ओके, ये सारिआं नूं इसका श्रेय है जो एक तो जिहड़ी लोकां दे विच अवेयरनैस आ रही है अपने हक्कां प्रति भी सारे सुचेत आ, विभाग भी इस पर उहदी बहुत सुचेत आ, समय समय सिर जिला सिक्ख्या अफसर और पीईएस ऑफिसर साहबान नूं कंसर्नड बंदिआं नूं रिफाइंड सिस्टम यूज़ करन दा पारदर्शी सिस्टम यूज़ करन दा हदायतां हैगीआं आ। ते इस दे लई मैं दावे नाल कह सकदा कि आवाज़ जिहड़ी आ प्रमोशन दे लई उह वारी सिर पई आ। मैनू नहीं लगता कि किसी साथी नूं कोई प्रॉब्लम आई होगी जां कोई कोई लैण देण दी जिहड़ी गल आ बिल्कुल नहीं इस वक्त बिल्कुल उहदे तां कोई संभावना नहीं। डीओ साहब इक ना यूनियन ने तुसीं कहा सी वी मार्च मे बी मार्च तों बाद जिहड़ा डीओ ऑफिस दे विच इक बोर्ड लाया जाएगा भी कोई भी रिश्वत मंगदा ते उहदी इतलाह दित्ती जाएगी लगा दिया उहदा है विचार जी? बिल्कुल लावांगे असीं 3 जगह दे उत्ते ਬਕਾਇਦਾ ਤੌਰ ਦੇ ਉੱਤੇ ਟੰਗ ਦਿਆਂਗੇ ਜੀ ਵੀ ਜੇ ਕੋਈ ਕਿਸੇ ਬੰਦੇ ਨੂੰ ਕੋਈ ਇਸ ਪ੍ਰਤੀ ਸ਼ਿਕਾਇਤ ਹੈ ਤਾਂ ਉਹਨਾਂ ਵਿੱਚ ਨੰਬਰ ਜਿਹੜੇ ਅਸੀਂ ਲਿਖ ਦਿਆਂਗੇ, ਮੈਂ ਆਪਣਾ ਨੰਬਰ ਵੀ ਲਿਖੂੰਗਾ ਔਰ ਮੈਂ ਵਿਜੀਲੈਂਸ ਦਾ ਨੰਬਰ ਵੀ ਲਿਖੂੰਗਾ। ਕੋਈ ਅਧਿਆਪਕ ਜਿਹਦੇ ਕੋਲੋਂ ਸਿੱਖਿਆ ਦਾ ਕੰਮ ਕਰਨ ਲਈ ਪੈਸੇ ਮੰਗੇ ਜਾਂਦੇ ਆ ਉਹ ਮੈਨੂੰ ਜਾਂ ਆਪਣੇ ਇਲਾਕੇ ਦੇ SHO ਨੂੰ ਜਾਂ ਵਿਜੀਲੈਂਸ ਅਧਿਕਾਰੀਆਂ ਨੂੰ ਤੁਰੰਤ ਸੂਚਿਤ ਕਰੇ ਕਿ ਮੈਂ ਇਸ ਜਗ੍ਹਾ 'ਤੇ ਖੜ੍ਹਾ ਹਾਂ, ਆਹ ਬੰਦਾ ਮੇਰੇ ਤੋਂ ਪੈਸੇ ਮੰਗਦਾ। ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਸਮੂਹ ਅਧਿਆਪਕ ਜਥੇਬੰਦੀਆਂ ਨੂੰ ਔਰ ਅਧਿਆਪਕਾਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਉਹ 'ਤੇ ਜਦੇ ਕਾਰਵਾਈ ਕਰਾਂਗੇ। ਰਿਫਿਊਜ਼ਲ ਕਿੰਨੇ ਕੁ ਹੋਏ ਭਰਾ ਪ੍ਰਮੋਸ਼ਨ ਦੇ ਵਿੱਚ? ਸਾਡਾ ਉਹ ਕੰਮ ਜਿਹੜਾ ਆ ਉਹ ਦਫ਼ਤਰ ਦੇ ਵਿੱਚ ਚੱਲ ਰਿਹਾ, ਅੱਜ ਵੀ ਚੱਲ ਰਿਹਾ ਔਰ ਇਸ ਕੰਮ ਨੂੰ ਸਿਰੇ ਚਾੜ੍ਹਨ ਲਈ ਮੈਂ ਭਾਵੇਂ ਕਲਰਕ ਵੀਰਾਂ ਦਾ, ਜਿਹੜੇ ਮੇਰੇ ਦਫ਼ਤਰ ਦੇ ਕਲਰਕ ਵੀਰ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ
ਮੈਨੂੰ ਨਹੀਂ ਲੱਗਦਾ ਕਿ ਮੇਰੇ ਦਫ਼ਤਰ ਦੇ ਕਿਸੇ ਕਲਰਕ ਨੇ ਪਿਛਲੇ 30 ਦਿਨ ਤੋਂ ਕੋਈ ਛੁੱਟੀ ਕੀਤੀ ਹੋਵੇ, ਸ਼ਨਿਚਰਵਾਰ, ਐਤਵਾਰ ਔਰ ਈਵਨ ਗਜ਼ਟਡ ਛੁੱਟੀਆਂ ਵੀ ਉਹਨਾਂ ਨੇ ਲਾਈਆਂ ਔਰ ਅੱਜ ਛੁੱਟੀ ਹੋਣ ਦੇ ਬਾਵਜੂਦ ਵੀ ਅੱਜ ਵੀ ਉਹ ਕੰਮ ਕਰਦੇ ਆ। ਕੱਲ੍ਹ ਵੀ ਅਸੀਂ ਕੰਮ ਕਰਕੇ ਲਿਸਟ ਪਾ ਦੇਣੀ ਆ ਸੋਮਵਾਰ ਨੂੰ ਕਿ ਜਿਹੜੇ ਅਧਿਆਪਕ ਤਰੱਕੀ ਹੋਈ ਆ ਉਹਨਾਂ ਦੇ ਕੋਲ ਹੋਏਗਾ। ਇਹ ਆਪਾਂ ਪੜ੍ਹੋ, ਪੰਜਾਬ ਚੱਲਦਾ ਪਿਆ ਬੜੇ ਵੱਡੇ ਪੱਧਰ 'ਤੇ ਅਤੇ ਹੁਣ ਪੋਸਟ ਟੈਸਟ ਖਤਮ ਹੋਇਆ ਲੇਟੈਸਟ ਹੀ, ਇਹਦੇ ਬਾਰੇ ਤੁਸੀਂ ਇਹਦੇ ਲਈ ਥਰੂ ਆਊਟ ਮੈਂ ਜਲੰਧਰ ਡਿਸਟ੍ਰਿਕਟ ਦਾ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਹਾਂ, ਪਰ ਇਹਦੇ ਵਿੱਚ ਜਨਰਲ ਜੋ ਪੰਜਾਬ ਦੇ ਵਿੱਚ ਟਰੈਂਡ ਆਇਆ, ਮੈਨੂੰ ਵੀ ਇੱਕ ਐਸ ਜਿਹਦੀ ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਭਾਵੇਂ ਕਿਸੇ ਹੋਰ ਜ਼ਿਲ੍ਹੇ ਦੇ ਬੱਚੇ ਆ ਪਰ ਸਾਡੇ ਬੱਚੇ ਵੀ ਜਲੰਧਰ ਦੇ ਵੀ ਹਨ। ਜਦੋਂ ਅਸੀਂ ਵੀ ਬਾਂਹ ਕੱਢ ਕੇ ਕਹਿੰਦੇ ਹਾਂ ਕਿ ਸੁਣੋ ਪਹਾੜਾ 100 ਤੱਕ ਔਰ ਤੁਸੀਂ ਆਪ ਦੇਖੋ 57 ਦਾ ਪਹਾੜਾ, 59 ਦਾ ਪਹਾੜਾ, ਬੱਚਿਆਂ ਦੇ ਵਿੱਚ ਬੌਧਿਕ ਵਿਕਾਸ, ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਦੀ ਜਿਹੜੀ ਟੀਮ ਆ ਇਸ ਨੇ ਵੀ ਬਾਖੂਬੀ ਕੰਮ ਕੀਤਾ ਕਿ ਜਿਹੜਾ ਬੱਚਿਆਂ ਦਾ ਬੇਸ ਆ ਪਹਾੜੇ ਆ, ਮਹਾਰਨੀ ਆ, ਇੰਗਲਿਸ਼ ਸਪੀਕਿੰਗ ਆ, ਲਿਖਣਾ ਆ, ਪੜ੍ਹਨਾ ਆ, ਉਹ ਬੜਾ ਅਪ ਟੂ ਦਾ ਮਾਰਕ ਆ ਰਿਹਾ। ਔਰ ਜੇ ਇਹ ਪ੍ਰੋਜੈਕਟ ਇੱਦਾਂ ਹੀ 5-4 ਸਾਲ ਹੋਰ ਚੱਲ ਗਿਆ ਤਾਂ ਇਨਫਰਾਸਟ੍ਰਕਚਰ ਜਿਹੜਾ ਸਾਡੇ ਬੱਚਿਆਂ ਦਾ ਜਿਹੜਾ ਬੇਸ ਆ ਜਿਹੜਾ ਸਾਡੇ 'ਤੇ ਇਲਜ਼ਾਮ ਲਾਇਆ ਜਾਂਦਾ ਕਿ ਬੱਚਿਆਂ ਨੂੰ ਆਉਂਦਾ ਕੁਛ ਨਹੀਂ, ਇੱਦਾਂ ਦੀ ਗੱਲ ਤਾਂ ਮੈਨੂੰ ਲੱਗਦਾ ਸਾਡੇ 6 ਮਹੀਨੇ 'ਚ ਜਿਹੜੀ ਆ ਉਹ ਖਤਮ ਹੋ ਗਈ। ਅਸੀਂ ਇਹ 'ਚ ਕਹਿ ਸਕਦੇ ਹਾਂ, ਸੱਦਾ ਦਿੰਦੇ ਹਾਂ ਸਾਰੇ ਸਮਾਜ ਨੂੰ ਕਿ ਸਾਡੇ ਕਿਸੇ ਸਕੂਲ ਦੇ ਵਿੱਚ ਵੀ ਆਓ, ਛੋਟੇ ਬੱਚਿਆਂ ਕੋਲੋਂ 3 ਦਿਆਂ ਕੋਲੋਂ 20 ਤੱਕ ਦੇ ਪਹਾੜੇ ਸੁਣੋ, ਮਹਾਰਨੀ ਸੁਣੋ, ਜਿਹੜੇ ਸ਼ਬਦ ਜੋੜ ਸੁਣੋ, ਪੈਰਾਗ੍ਰਾਫ, ਜਿੱਥੇ ਵੀ ਕਿਸੇ ਬੱਚੇ ਦਾ ਪੱਧਰ ਆ ਉਹ ਬੱਚਾ ਉਸ ਪੱਧਰ 'ਤੇ ਆਪਣਾ ਪਰਫੋਰਮੈਂਸ ਦੇ ਰਿਹਾ। ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਇਨਵੀਟੇਸ਼ਨ ਵੀ ਦਿੰਦਾ ਜੂਗਾ, ਚੈੱਕ ਇਟ ਆਊਟ ਐਨੀ ਵੇ। ਪ੍ਰੀ ਪ੍ਰਾਇਮਰੀ ਜਿਹੜੀ ਪ੍ਰੀ ਪ੍ਰਾਇਮਰੀ ਆ ਉਹਦੇ 'ਚ ਮੇਨ ਜੋ ਹੈ ਕਿ ਜੋ ਅੱਜ ਕੱਲ੍ਹ ਜਿਹੜੇ ਮਾਪੇ ਆ ਉਹ ਆਪਣੇ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਬਹੁਤ ਸੁਚੇਤ ਆ। 3 ਸਾਲ ਦਾ ਹੀ ਬੱਚਾ, ਕਿਉਂਕਿ ਜਿਹੜਾ ਸਰਕਾਰੀ ਇਨਫਰਾਸਟ੍ਰਕਚਰ ਆ ਉਹ 5 ਸਾਲ ਤੋਂ ਸ਼ੁਰੂ ਹੁੰਦਾ ਅਤੇ ਆਮ ਜਿਹੜੇ ਬੱਚੇ ਆ ਉਹ ਰਿਕਸ਼ਾ ਆਪਾਂ ਰੋਜ਼ ਦੇਖਦੇ ਹਾਂ ਆਪਣੇ ਘਰਾਂ ਦੇ ਵਿੱਚ ਕਿ ਵੰਨ ਸੁਵੰਨੀਆਂ ਗੱਡੀਆਂ 'ਤੇ, ਰੰਗ ਬਿਰੰਗੀਆਂ ਰਿਕਸ਼ਾ ਦੇ ਉੱਤੇ ਉਹ ਬੱਚੇ ਸਕੂਲਾਂ ਨੂੰ ਚਲ ਜਾਂਦੇ ਆ ਔਰ ਕਈ ਬੱਚੇ ਜਿਹੜੇ ਆ ਸਰਕਾਰੀ ਕੰਮ ਤੋਂ ਵੀ ਉਡੀਕ ਕਰਦੇ ਆ, ਉਹ ਬੜਾ ਫੀਲ ਕਰਦੇ ਆ ਕਿ ਅਸੀਂ ਕਦੋਂ ਵੀ ਸਕੂਲ ਜਾਵਾਂਗੇ ਅਤੇ ਇਹ ਸਮਾਜ ਦੀ ਜਿਹੜੀ ਬੜੀ ਖਰੋਚ ਹੈ ਉਹਨੂੰ ਦੂਰ ਕਰਨ ਲਈ ਪੰਜਾਬ ਸਰਕਾਰ ਨੇ ਸਾਡੇ ਸਿੱਖਿਆ ਖੇਤਰ ਨੂੰ ਬਹੁਤ ਵੱਡਾ ਉਪਰਾਲਾ ਕੀਤਾ, ਸਾਡੇ ਨੌਕਰੀ ਕਾਰ ਵੀ ਬੜਾ ਵੱਡਾ ਇਹ ਉਪਰਾਲਾ ਕੀਤਾ। 3 ਸਾਲ ਦਾ ਜਿਹੜਾ ਬੱਚਾ ਹੈ ਉਹ ਹੁਣ ਖੇਡ ਮਹਿਲ ਦੇ ਵਿੱਚ ਆਏਗਾ, ਉਸ ਨੂੰ ਇੰਸਪੈਕਸ਼ਨ ਹੋਏਗੀ ਸਮਾਜ ਪ੍ਰਤੀ, ਕਿਤਾਬਾਂ ਪ੍ਰਤੀ, ਖੇਡ ਮਹਿਲ ਪ੍ਰਤੀ, ਪਲੇਅ ਵੇ ਮੈਥਡ ਦੇ ਨਾਲ ਪਹਿਲੇ ਦਿਨ ਤੋਂ ਹੀ ਉਹਦਾ ਜਿਹੜਾ ਟ੍ਰੈਂਡ ਆ ਉਹਦੀ ਜਿਹੜੀ ਕਨਵਰਸ਼ਨ ਹੈ ਉਹ ਐਜੂਕੇਸ਼ਨ ਵੱਲ ਨੂੰ ਆਏਗੀ ਤਾਂ ਨੈਚੁਰਲੀ ਉਹ ਜਦੋਂ ਫਸਟ 'ਤੇ ਜਾਏਗਾ ਅਤੇ ਭੱਜ ਦੌੜਦਾ ਹੋਇਆ ਸਕੂਲੇ ਆਊਗਾ। ਸਾਡਾ ਸਾਰਿਆਂ ਦਾ ਇਹ ਉਪਰਾਲਾ ਆ ਕਿ ਜਿਹੜਾ ਬੱਚਾ ਆ ਛੋਟਾ ਉਹਨੂੰ ਵਿੱਦਿਆ ਤੰਤਰ ਨਾਲ, ਸਕੂਲ ਤੰਤਰ ਦੇ ਨਾਲ ਹੁਣ ਤੋਂ ਹੀ ਜੋੜ ਦੇਈਏ ਔਰ ਸਾਡੇ ਜਿਹੜੇ ਅਧਿਆਪਕ ਆ ਉਹ ਇਸ ਪ੍ਰਤੀ ਬੜੇ ਸੁਚੇਤ ਆ। ਅਸੀਂ ਜੋ ਵਿਦਿਆਰਥੀ ਆ, ਜੋ ਸਿਲੇਬੀ ਆ, ਜੋ ਪੰਜਾਬ ਸਰਕਾਰ ਦੇ ਹੁਕਮ ਨਿਰਦੇਸ਼ ਆ ਜਾਂ ਸਾਡਾ ਜਿਹੜਾ ਆਪਣਾ ਸਭਾ ਬਹੁਤ ਧਰਮ ਆ ਅਧਿਆਪਕ ਵਰਗ ਦਾ, ਅਸੀਂ ਉਸ ਕਰਕੇ ਇਹ ਬੱਚਿਆਂ ਨੂੰ ਚੰਗੇ ਪਾਸੇ ਨੂੰ ਲਿਜਾਉਣ ਲਈ ਤਾਂ ਜੋ ਉਹਨਾਂ ਦੇ ਜਿਹੜੇ ਮਾਪਿਆਂ ਦੇ ਜਿਹੜੇ ਸੁਪਨੇ ਆ ਉਹ ਸਾਕਾਰ ਹੋ ਸਕਣ। ਮੈਨੂੰ ਪਤਾ ਵਿਦਿਆਰਥੀ ਆ ਡਿਸਟ੍ਰਿਕਟ ਜਲੰਧਰ ਦੇ ਵਿੱਚ ਉਹ 7500 ਆ, ਉਹਦੇ ਲਈ ਖੇਡ ਮਹਿਲ ਦੇ ਲਈ ਸਾਡੇ ਕੋਲ ਸਾਰਾ ਸਮਾਨ ਉਪਲਬਧ ਹੋ ਚੁੱਕਾ ਜਿਹਦੇ ਵਿੱਚ ਜੋ ਫਲੈਸ਼ ਕਾਰਡ ਆ ਬੱਚਿਆਂ ਦੇ ਲਈ, ਟੋਇਜ਼ ਹਨ ਉਹਨਾਂ ਦੇ ਲਈ, ਹੋਰ ਪਲੇਵੇ ਮੈਥਡਸ ਜੋ ਓਪਰੇਟਸ ਆ ਉਹ ਸਾਨੂੰ ਮਿਲ ਗਿਆ ਔਰ ਅਸੀਂ ਸ਼ੋਰਟਲੀ ਅੱਜ ਭਲਕੇ ਹੀ ਉਹਨੂੰ ਸਾਰੇ ਸਕੂਲਾਂ ਦੇ ਵਿੱਚ ਟ੍ਰਾਂਸਫਰ ਕਰ ਦੇਣਾ ਤਾਂ ਜੋ ਸਾਡਾ ਜਿਹੜਾ ਨਵਾਂ ਸੈਸ਼ਨ 1 ਅਪ੍ਰੈਲ ਤੋਂ ਸ਼ੁਰੂ ਹੋਣ ਵਾਲਾ ਆ ਰਾਈਟ ਫਰੋਮ ਦਾ ਬਿਗਨਿੰਗ ਅਸੀਂ ਆਪਣੇ ਰਾਈਟ ਟਰੈਕ 'ਤੇ ਆ ਜਾਈਏ ਔਰ ਜੋ ਸਰਕਾਰ ਦਾ ਜਾਂ ਵਿਭਾਗ ਦਾ ਜੋ ਉਪਰਾਲਾ ਆ ਉਹ ਆਮ ਕਰ ਹਰ ਪਿੰਡ ਦੇ ਹਰ ਸਕੂਲ ਵਿੱਚ ਪਹੁੰਚੇ ਤਾਂ ਜੋ ਲੋਕ ਉਹਦਾ ਜਿਹੜਾ ਆ ਵੱਧ ਤੋਂ ਵੱਧ ਲਾਭ ਉਠਾ ਸਕਣ।